वाहिगुरु साहिब जीओ मेरी सिख सुनो पुत भाई हो मेरे हर भाणा आओ मैं पास जीओ हर भाणा गुरु भाया मेरा हर प्रभ करे शाबाश जीओ भगत सतगुर पुरख सोई जिस हर प्रभ पाना पावे आनंद अनहद वचै वाजे हर आप कल मेलावे तुसी पुत भाई परवार मेरा मन वेखो कर निरजास जियो तुर लिखिया परवाना फिरे नाही गुर जाए हर प्रभ पास जियो तुसी पुत भाई परवार मेरा मन वेखो कर निरजास जियो तुर लिखिया परवाना फिरे नाही गुर जाए हर प्रभ पास जियो वाहिगुरु जी का खालसा वाहिगुरु जी की फतेह। असी अपनी जिंदगी च किसी नूं भी अपनी मंजिल ते पहुंचिया वेखदे हां तां इह इक दिन दी घालना नहीं बहुत लंबे समय की घालना होंदी है। किसी अफसर नूं किसी कुर्सी ते बैठिया देखदे हो किसी राही नूं किसी मंजिल ते पहुंचिया वेखदे हो किसी विद्यार्थी नूं पास होया वेखदे हो तां इक दिन की घटना नहीं है। कई बारी खिडारी तीन चार मिनट की गेम होंदी है उहदे विच जित के ते बड़ा नमना खटदे ने पर इह तीन मिनट की कहानी नहीं है। इहदे पिछे बड़ी जीवन की साधना ते बड़ी लंबेरी समय की कहानी होंदी है। जिन्हें जितनी मेहनत की होएगी वो उतना सफल हो जाएगा जिन्हें नहीं मेहनत की होगी वो असफल हो जाएगा। सिद्धी जी कहानी सच करके जाने साडे जीवन की अंतली कड़ी मौत है। उस वेले साडे जीवन की घटना का पता लगना है असी जीवन किहो जिहा गुजार रहे उत्थों पता लगना है फिर यह मेरे ते बीतनी है किसी ते नहीं बीतनी इहदे च किसी का कोई सहारा नहीं है। जे मेरा जीवन कर्मकांडी होया तो मैनू बड़ा डर लगेगा जे मैं सच समझिया होया जीवन उस तरह का गुजारिया होया तो फिर मैनू कोई मुश्किल नहीं बनेगी। अज का शब्द मैं एक बेनती करूँगा भी तुसी तवज्जो दे के समझना है बहुत वड्डी बात है। अज जो शब्द गुरु अमरदास साहब सच्चे पातशाह ने मनुख के आखिरी वक्त की अवस्था का बयान किया है भी आखिरी वक्त मनुख की अवस्था क्यों की होनी चाहिए। मैं एक बार फिर उदाहरण का सहारा ले लाँ जिन्हें सारा साल पढ़िया है उसके लिए एग्जाम देना औखा नहीं है उसके लिए बड़ा सौखा है। जिन्हें सारा साल नहीं पढ़िया एवें लोगों भुलेखा पाया है तो उदे लई याद रखियो जे वो एग्जाम देना बहुत औखा है उदे लई एग्जाम देना बहुत औखा है। तो गुरदेव सच्चे पातशाह ने सानू अज बड़े पते दी बातें समझाइया ने। अज दे शब्द नू मैं फिर दोबारा बेनती कर दे भी तवज्जो दी किसम पहली बेनती करा दसाई पातशाहियां का जीवन जदों आप पढ़ते हैं
ਤਾਂ ਹਰੇਕ ਗੁਰੂ ਨੇ ਆਪਣੇ ਜਿਉਂਦਿਆਂ ਜੀ ਸਰੀਰਕ ਜਾਮੇ 'ਚ ਵਿਚਰਦਿਆਂ ਪਹਿਲੇ ਗੁਰੂ ਨੂੰ ਗੁਰਗੱਦੀ ਦਿੱਤੀ ਹੈ। ਇਹਦਾ ਮਤਲਬ ਉਹਨਾਂ ਨੂੰ ਉਸ ਵੇਲੇ ਪਤਾ ਹੈ ਚਲਾਣੇ ਦਾ ਵੀ ਮੈਂ ਹੁਣ ਇੱਕ ਦੋ ਦਿਨਾਂ 'ਚ ਚਲਾਣਾ ਕਰ ਜਾਣਾ ਹੈ, ਪਤਾ ਹੈ ਬਿਲਕੁਲ। ਤਾਂ ਹੀ ਗੁਰਗੱਦੀ ਅੱਗੇ ਦਿੰਦੇ ਨੇ। ਸ਼ਹਿ ਟਿੱਕਾ ਜਿਤੋਸ ਜੀਵਦ ਹੈ ਕੁਰਬਾਨੀ ਇਸ ਗੱਦੀ ਗੁਆਈ ਦਿੰਦੀ। ਜਿਹਨੂੰ ਪਤਾ ਹੋਵੇ ਵੀ ਮੈਂ ਦੋ ਦਿਨਾਂ ਬਾਅਦ ਇਹ ਸੰਸਾਰਕ ਦੁਨੀਆਂ ਨੂੰ ਛੱਡ ਜਾਣਾ ਹੈ, ਉਹਦੀ ਅਵਸਥਾ ਉਸ ਵੇਲੇ ਕੀ ਹੋਵੇ। ਦੂਜੀ ਗੱਲ, ਆਮ ਕਰਕੇ ਸਾਡੇ ਜੀਵਨ ਵਿੱਚ ਮੌਤ ਦਾ ਭੈ ਬੜਾ ਬਿਆਨ ਕੀਤਾ ਹੋਇਆ, ਪਰ ਗੁਰੂ ਦੇ ਘਰ ਵਿੱਚ ਦੋ ਗੱਲਾਂ ਬੜੀਆਂ ਨਵੇਕਲੀਆਂ ਨੇ। ਪਹਿਲੀ ਗੱਲ ਤਾਂ ਸਾਨੂੰ ਰੱਬ ਨੇ ਮਰਨ ਲਿਖਾਏ ਮੰਡਲ ਮੈਂ ਆਏ। ਦੂਜੀ ਗੱਲ, ਜਿਸ ਦਿਨ ਗੁਰੂ ਦੇ ਘਰ ਕਦਮ ਰੱਖਣ ਲੱਗਿਆ, ਗੁਰੂ ਨੇ ਵੀ ਪਹਿਲੀ ਗੱਲ ਇਹੋ ਹੀ ਕਬੂਲ ਕਰਵਾਈ ਹੈ। ਕਹਿਣ ਲੱਗੇ ਪਹਿਲਾ ਮਰਨ ਕਬੂਲ। ਅਸੀਂ ਹਮੇਸ਼ਾ ਇਹੀ ਅਰਦਾਸ ਕਰਦੇ ਰਹਿੰਦੇ, ਗੁਰੂ ਤੇ ਪਹਿਲੇ ਪੜਾਅ ਤੇ ਕਬੂਲ ਕਰਵਾਉਂਦਾ ਵੀ ਪਹਿਲਾਂ ਕਬੂਲ ਕਰ, ਸਤਿਗੁਰੂ ਮੈਂ ਤੇਰੀ ਬਾਣੀ ਨੂੰ ਮਿੱਠਾ ਕਰਕੇ ਮੰਨਣ ਲਈ ਤਿਆਰ ਹੈ। ਆਖਰ ਸਾਡੇ ਜੀਵਨ ਦੀ ਇੱਕ ਵਿਚਾਰ ਹੈ, ਜਿਹੜੇ ਮਾਲਕ ਨੇ ਸਾਨੂੰ ਦਾਤ ਦਿੱਤੀ ਹੈ ਉਹ ਇੱਕ ਦਿਨ ਲਿਜਾ ਵੀ ਸਕਦਾ ਹੈ, ਉਹਦਾ ਹੱਕ ਹੈ। ਜੈਸੇ ਕਿਸਾਨ ਹੋਵੇ ਕਿਸਾਨੀ, ਕਾਚੀ ਪਾਕੀ ਬਾੜ ਪੁਰਾਣੀ, ਜੋ ਜਨਮੈ ਸੋ ਜਾਨੋ ਮੂਆ, ਗੋਬਿੰਦ ਭਗਤ ਅਸ਼ਟਰ ਵਿੱਚ ਹੀ ਆ। ਇਹ ਤੇ ਮਾਲਕ ਦਾ ਹੱਕ ਬਣਦਾ ਹੈ, ਉਹਨੇ ਸਰ ਪਾਲੇ ਆਪਣਾ ਸਾਰਾ ਕੁਛ ਕੀਤਾ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੇ, ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੇ। ਕਹਿੰਦੇ ਤੇ ਜਿਹਦੀ ਵਸਤ ਉਹ ਲੈ ਜਾਂਦਾ, ਕਿਹਦੇ ਅੱਗੇ ਰੋਸ ਕਰਨਾ ਹੈ, ਉਸੇ ਦੀ ਤਾਂ ਵਸਤੂ ਹੈ ਨਾ, ਉਸੇ ਦੀ ਦਾਤ ਹੈ। ਅਸੀਂ ਤਾਂ ਆਪਣੇ ਜੀਵਨ ਨੂੰ ਸਵਾਰਨਾ ਹੈ, ਇਤਨਾ ਵਧੀਆ ਬਣਾਉਣਾ ਹੈ ਵੀ ਜਦੋਂ ਮੇਰੀ ਪ੍ਰੀਖਿਆ ਦੀ ਘੜੀ ਆਵੇ ਉਦੋਂ ਮੈਂ ਅਡੋਲ ਰਹਿ ਸਕਾਂ, ਉਦੋਂ ਮੇਰੇ ਜੀਵਨ ਵਿੱਚ ਡਰ ਨਾ ਹੋਵੇ, ਮੈਨੂੰ ਇਹ ਪਤਾ ਹੋਵੇ ਵੀ ਮੈਂ ਜੀਵਨ ਵਿੱਚ ਗਾਇਆ ਆਵੋ ਭੈਣੇ ਕਰ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਥ ਕੀਆਂ, ਮੈਂ ਜੀਵਨ ਇਵੇਂ ਗੁਜ਼ਾਰਿਆ। ਉਹਨੂੰ ਪਤਾ ਹੋਵੇ ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹ ਪਿਆਣਾ, ਇੱਥੇ ਧੰਦਾ ਕੂੜਾ ਚਾਰ ਦੇਹਾਂ, ਆਗੇ ਸਰ ਪਰ ਜਾਣਾ, ਆਗੇ ਸਰ ਪਰ ਜਾਣਾ, ਜਿਉ ਮਹਿਮਾਨਾ, ਕਾਹੇ ਗਰਬ ਕੀਜੈ, ਜਿਤ ਸੇਵੇ ਹੈ ਦਰਗੇ ਸੁਖ ਪਾਈਏ, ਨਾਮ ਚ ਸੇਵਾ ਲੀਜੈ। ਇਹ ਪਤਾ ਹੋਵੇ ਵੀ ਅਸਾਂ ਵੀ ਉੱਥੇ ਜਾਣਾ, ਸਭਨਾ ਸੋਹਰੇ ਵੰਜਣਾ, ਸਭ ਮੁਕਲਾ ਬਣਹਾਰ, ਨਾਨਕ ਧਨ ਸੁਹਾਗਣੀ ਜਿਨਸੇ ਨਾਲ ਪਿਆਰ। ਪਤਾ ਹੋਵੇ ਭਈ ਇੱਕ ਦਿਨ ਜੋ ਆਇਆ ਸੋ ਚੱਜ ਸੀ, ਸਭ ਕੋਈ ਆਈ ਵਾਰੀ ਹੈ। ਇਹ ਪਤਾ ਹੋਵੇ ਰਾਣਾ ਰਾਉ ਨਾ ਕੋਰ ਹੈ, ਰੰਗ ਨਾ ਤੁੰਗ ਫਕੀਰ ਵਾਰੀ, ਆਪੋ ਆਪਣੀ ਕੋਈ ਨਾ ਬੰਦਾ ਧੀਰ। ਪਤਾ ਹੋਵੇ ਮੈਨੂੰ ਜੀਵਨ ਇਹੋ ਜਿਹਾ ਗੁਜ਼ਾਰੀਏ, ਜਦੋਂ ਦੁਨੀਆਂ ਚ ਆਏ ਸਾਂ, ਭਾਈ ਗੁਰਦਾਸ ਜੀ ਕਹਿੰਦੇ ਰੋ ਕੇ ਆਏ ਸਾਂ, ਰੋਵੇ ਰਤਨ ਗੁਆਏ ਕਹਿ, ਮਾਇਆ ਮੋਹ ਅਨੀਰ ਕੁਵਾਰਾ, ਉਹ ਰੋਵੇ ਦੁੱਖ ਆਪਣਾ, ਹੱਸ ਹੱਸ ਗਾਵੇ ਸਭ ਪਰਿਵਾਰਾ, ਸਭ ਦਾ ਮਨ ਵਧਾਈਆਂ, ਰੁਣ ਚੁਨੜਾ ਰੁਣ ਚੁਣਕਾਰਾ, ਨਾਨਕ ਦਾਤਕ ਸੋਹਲੇ ਦਿਨ ਅਸੀਸਾਂ ਬਾਰ ਪਿਆਰਾ। ਕਹਿੰਦੇ ਸਾਰੇ ਲੋਕ ਖੁਸ਼ੀ ਮਨਾਉਂਦੇ ਨੇ, ਪਰ ਯਾਦ ਰੱਖਿਓ ਜਿਹੜਾ ਆਉਣ ਵਾਲਾ ਰੁਕ ਕੇ ਆਇਆ ਸੀ। ਹੁਣ ਕਰਨੀ ਇਹੋ ਜਿਹੀ ਕਰਕੇ ਜਾਈ, ਜਾਣ ਲੱਗਿਆਂ ਤੈਨੂੰ ਰੋਣਾ ਨਾ ਪਵੇ, ਮਾਲਕ ਦੇ ਚਰਨਾਂ ਵਿੱਚ ਭੇਦ ਹੋ ਸਕੇ। ਆਓ ਪਿਆਰ ਵਾਲੇ, ਮੇਰੀ ਆਖਰੀ ਅਵਸਥਾ ਕਿਹੋ ਜਿਹੀ ਹੈ, ਮੌਤ ਵੇਲੇ ਮੇਰਾ ਹਾਲ ਕਿਹੋ ਜਿਹਾ ਹੋਵੇਗਾ, ਇੱਕ ਇੱਕ ਸ਼ਬਦ ਨੂੰ ਵਿਚਾਰਦੇ ਚੱਲਾਂਗੇ ਤੇ ਸਾਨੂੰ ਸਾਰੀਆਂ ਚ ਸੋਝੀ ਆਏਗੀ। ਗੁਰਦੇਵ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਇਹ ਸਾਨੂੰ ਸਮਝਾਇਆ। ਜਿਹੜੀ ਗੱਲ ਅਸੀਂ ਸੁਣਨੀ ਵੀ ਨਹੀਂ ਚਾਹੁੰਦੇ ਉਹਦੇ 'ਚ ਬੜੀ ਗਹਿਰਾਈ 'ਚ ਸਮਝਾਇਆ। ਮੇਰੇ ਸਿੱਖ ਸੁਣੋ ਪੁੱਤ ਭਾਈ ਹੋ, ਹੇ ਮੇਰੇ ਸਿੱਖੋ, ਹੇ ਮੇਰੇ ਪੁੱਤਰੋ, ਹੇ ਮੇਰੇ ਭਾਈਓ, ਸਾਰੀ ਤਰ੍ਹਾਂ ਦੇ ਉਮਰਾਂ ਨਾਲ ਰਿਸ਼ਤੇ ਦੀ ਗੱਲ ਕਰ ਲਈ।
मेरा हर भाणा आओ मेरे पास जियो, मेरे कोल आवो, मैं तुहाडे नाल एक बड़ी जरूरी गल करनी है, बहुत जरूरी गल करनी है। आखरी बेड़े हुण मेरी अवस्था की होवे, आखरी बेड़े उस गल दा जिक्र है कि जे धन दौलत विच फसे ना रह जाइए, परिवार नूं बुलाइए, पर परिवार नूं की समझाउण वास्ते बुलाइए, यह पता होवे सानूं मौत तो डर ना होवे, मौत नूं समझिया होवे। साहिब जी आखदे ने मेरे सिख सुनो पुत भाईओ, मेरा हर भाणा आओ मैं पास जियो, हर भाणा गुर पाया, मेरा हर प्रभ करे शाबाश जियो, हर भाणा गुर पाया। कहिंदे जिहड़ा हरी नूं चंगा लगदा है, भाणा शब्द का अर्थ भाई कान सिंह नब्बा ने किया, जिहड़ी गल करतार नूं भाउंदी है, कहिंदे जिहड़ी रब नूं भाउंदी है, हर भाणा हरी दा भाणा, परमेश्वर दा भाणा, निरंकार दा भाणा, गुर पाया वह मैनू भी चंगा लगा है, रब दा भाणा मैनू भी चंगा लगा है। शिव जी आखते ने कहिंदे इत्थे बस नहीं, हर भाणा गुर पाया, मैनू भी वह चंगा लगा परमेश्वर दे घर दा सदा, मेरा हर प्रभ करे शाबाश जियो। कहते मैनू तो रब शाबाश दे रहा है, आए जीवन शाबाश लैण वास्ते बड़ी घालना करनी पैंदी है, जिंदगी भर पहला देना पैंदा अपनियां अखां ते, जिंदगी भर पहला देना पैंदा अपनी सोच दे उत्ते किते मैले विचार ना आ जाए। जिन्होंने इस गल नूं समझ लिया, समझ लिया जिन्होंने, वह फिर जीवन नूं कदे मैड़ा नहीं होण दिंदे, हर गल तो संकोच के जीवन गुजारते हैं, उन्होंने पता हों इस गल का, उन्होंने एहसास हों इस गल का। हजूर जी आखते ने हर भाणा गुर पाया, सानू पाउंदा नहीं है, सानू चंगा नहीं लगता, असी जिनी लड़ाई लड़ते हैं दुनिया में सिर्फ एको गल की लड़ते हैं भी मैनू मौत ना आवे, दूजे भावें आ जाए, पर चेते रखियो मना ये गल तेन हकीकत मननी पेगी, एक ना एक दिन वो तेरे ते भी आना है, तेरे ते भी जिंदगी एहसास होना तेन चाहिए। शिव जी आखते ने कह लगे हर भाणा गुर पाया, मेरा हर प्रभ करे शाबाश जियो, मेरा मालिक तो मैं शाबाश दे रहा है, जिन्होंने अपना जीवन गुरु की आज्ञा अनुसार गुजारिया होंगे। साहब आखते ने कहते उन्होंने कोई फिक्र नहीं होंगे, उन्होंने तो पता है मैंने तो शाबाश मिलनी है, मालिक के घर रेड़े दर गए कह ना कहो, आओ बैठ आदर शुभ देव, मैनू नहीं कोई भटकना, भटकना उसनों है जिन्हें जीवन गुरु आज्ञा अनुसार नहीं गुजारे, ओनू भटकना है जिहड़ा भुली बैठा मौत नूं, ओनू भटकना है जिन्हें जीवन के सच नूं नहीं समझिया। बड़े धरती ते तख्ते ते लोग होए ने, शहदाद एक राजा सी, बड़ा प्रसिद्ध राजा सी, उन्हें आख्या मैं ज्यूंदियां जी, बड़े नौकर चाकर लाए, एक बाग बनाओ जिहड़ा बेस्ट दी उस दी विचार के अनुसार हो, जो रब के स्वर्ग में है वह अजा मैं एक स्वर्ग इतने बाग बना के दो, तो मैं बाग में पहला कदम उदों रखांगा जो पूरा तैयार हो गया। बड़े लंबे समय की कालना मगरों बाग तैयार होया, जदों तैयार होया एक दो दिन च उन्हें आना राजे ने, उस शहदाद की मौत हो गई। लोग वेख के हैरान हो गए, धरती ते स्वर्ग बनाउंदा बनाउंदा आखिरकार भुलिया होया, आप भी उस रस्ते तुर गया। एक नहीं इहो जिहा अणगिणत उदाहरणा ने, नमरूद है वह क्या करता सी, मैं रब है, उहदी प्रजा दे लोग धरती ते मत्थे रगड़दे सन भई ये रब है, जिस दिन उह चढ़ाई कीता लोग हैरान होए, रब भी मर गया, रब भी चला गया। सिकंदर छोटी जी उम्र का सी, जदों उहदे उस्ताद ने पढ़ाउंदिआं वह दुनिया का नक्शा दिखाया उन्होंने, वह सिकंदर उठ के उस वेले
कह लगे आ दुनिया सारी, कह लगे हाँ, कह लगे मैं जितांगा। याद रखियो 35 साल की सारी उम्र सी जो चढ़ाई किया, तो जो चढ़ाई किया उदो कह लगे आ किन्नी दुनिया उन्हें जित ली सी। जान लगे एक गल कह के लिए, कहना मेरे हाथ कफन तो बार खाली करके लेके जाया, भुलिया होया स हकीकत न। जिन्होंने सच न समझ लिया वो डरते ने, वो इस गल को समझ लेंगे ने। सिंह जी आखते ने हर भाणा गुर पाया, मेरा हर प्रभ करे शाबाश जियो। भगत सतगुर पुरख सोई जिस हर प्रभ भाणा पावे। केंद्र भगत वो होंदा है, सतगुरु वो होंदा है, जां पुरख कोई भी प्रेमी वो होंदा है जिनू हरी का भाणा चंगा लगे, जिनू रब का भाणा चंगा लगे, जिनू परमेश्वर का भाणा पा जाए। मेरी आखिरी अवस्था की होवे, मैनू इस गल लई मैं तैयारी करनी है। उनू रब का भाणा मिठा लगता होवे, उनू एहसास होवे भी मैं मालक दे घर जाना है, निरंकार दे घर जाना है। कुछ बेनतियां होर तुहाडे ख्याल विच रखणियां तां ने, याद रखियो रात नूं आम लोकीं बहुत बारी किसी नशे का किसी नींद की गोली का सहारा लेके सोते ने, वो हकीकत का सामना नहीं कर पा रहे। डर लगता है हकीकत का सामना नहीं कर पा रहे, किसी सहारे नाल सोते ने, नींद नहीं आती। गुरु के सिख की कैसी अवस्था बनाई है सतगुरु ने, यह सौन लगे सोहला साहब पढ़ के सौंदा। सोहला की है, मौत दे गीत नूं खुशी दा गीत बना के गाया होया है। मौत दा गीत है, घर घर इहो पहुंचा, सदड़े नित पवन सदन हारा सिमरी है, नानक से देहे अवन। वो दिन तेरे ते भी आ रहा है, ये तो बड़ी चिंता की होएगी। पर वो सिख जिहड़ा है वो मौत दे गीत नूं भी सोहला रात नूं पढ़ के आराम नाल सौंदा है। वो कहिंदा मैनूं नहीं डर, बल्कि तुसीं इक काम करियो, देखो सज्जन आशीषड़ियां संबत साहा लिखिया मिलकर पावो तेल, देखो सज्जन आशीषड़ियां ज्यो होवे साहिब स्यो मेल। मैनूं मौत दा डर नहीं, मैनूं ये जरूर है मैनूं आशीषा दियो मेरे मालक नाल मेरा मिलाप हो जाए। अगे भी बेनती कीती सी गुरु घर दा महान कीर्तनिया भाई जी दा सिंह, जदों आखरी पलां विच जिंदगी दे आखरी पड़ा विच बिस्तर ते पिया है, उन्हें एक सिंह आया मिलन वास्ते। फतेह बुलाई, भाई गीरा सिंह ने उच्ची चढ़ती कला च फतेह बुलाई, पुछया की हाल है। कह लगे बिल्कुल ठीक है, चढ़ती कला च है। हैरान होए, हैरान होए, उत्तर चले ने। भाई गीरा सिंह ने आवाज मारी, कह लगे की गल मुड़ चले हो, चेहरा घुमाया ते अखां च पानी सी। कह लगे हीरा सिंह इहो ही वेखना चाहुंदा सी, जिन्हें जिंदगी भर गुरु का कीर्तन किया, रब की बाणी पढ़ी, मैं उहदा आखिरी वक्त वेखना चाहुंदा सी किहो जिहा सच करके जाणी। जिवें दा इक सिख का जीवन होना चाहीदा है उवें दा तेरा जीवन है सिखा, सच करके जाने। कर्म कांड करके किसी नूं की, किसी का की जाना है, किसी का की बिगड़ना है, लोगों को दिखा देंगे। पर हकीकत मेरे नाल बरतनी है ना, एगो ही कारण है। गुरु अमरदास जी ने जब गुरु साहबाना ने मौत नूं समझ के उस तो ऊंचा उठ के जीवन गुजारिया, तद करके ही तुसी देखो कदे भावे मौत सामने हो रही है तद भी सिख चढ़दी कला च है। आ साखी ते सारिआं नूं याद होएगी, जदों दिल्ली दे विच बाबा बंदा सिंह बहादुर नाल पकड़े हुए एक नौजवान नूं जलाद कतल करन लगा है, एक मां ने चीक मारी
ਕਿ ਚੁੱਕੀ ਕੋਈ ਤਲਵਾਰ ਖਲੋ ਗਈ। ਜਲਾਦ ਦਾ ਹੱਥ ਰੁਕ ਗਿਆ, ਧਿਆਨ ਚੀਕ ਵੱਲ ਚਲਾ ਗਿਆ। ਕਿਹਨੇ ਚੀਕ ਮਾਰੀ? ਚੀਕ ਮਾਰੀ ਪੁੱਤ ਵੇ ਕਿਤੇ ਕਹਿਰ ਨਾ ਕਰ ਦਈ। ਧਿਆਨ ਗਿਆ ਸਾਹਮਣੇ ਇੱਕ ਬਜ਼ੁਰਗ ਮਾਤਾ ਖਲੋਤੀ, ਨੌਜਵਾਨ ਬੱਚੀ ਨਾਲ ਕੋਈ ਖਲੋਤੀ ਹੈ। ਕਹਿਣ ਲੱਗੇ ਮਾਂ ਕੀ ਗੱਲ ਹੋ ਗਈ? ਕਿੰਨੇ ਸ਼ਹੀਦ ਕੀਤੇ ਨੇ, ਮੈਂ ਕਿਸੇ ਦੀ ਚੀਕ ਨਹੀਂ ਸੁਣੀ, ਤੂੰ ਕਿਉਂ ਆਈ ਹੈ? ਉਹ ਝੱਟ ਚਿੱਠੀਆਂ ਕੇ ਕੱਢ ਕੇ ਰੱਖਦੀ ਹੈ, ਮੇਰੇ ਕੋਲ ਰਤਨ ਚੰਦ ਦੀ ਚਿੱਠੀ ਹੈ, ਮੇਰੇ ਕੋਲ ਅਬਦੁੱਲੇ ਦੀ ਚਿੱਠੀ ਹੈ, ਮੇਰੇ ਕੋਲ ਫਰਕਸ਼ੀਅਰ ਦੀ ਚਿੱਠੀ ਹੈ, ਮੇਰਾ ਪੁੱਤ ਸਿੱਖ ਨਹੀਂ। ਉਹਨੇ ਚਿੱਠੀ ਪੜ੍ਹੀ ਫਰਕਸ਼ੀਅਰ ਦੀ, ਉਹਦੇ 'ਚ ਲਿਖਿਆ ਸੀ ਭਈ ਇਹ ਤਾਂ ਪੁੱਤ ਸਿੱਖ ਨਹੀਂ ਹੈ, ਪਰ ਆਖਰੀ ਗਵਾਹੀ ਲੈ ਕੇ ਇਹਨੂੰ ਛੱਡ ਦਿਓ। ਆਖਰੀ ਗਵਾਹੀ ਕੀ ਹੈ? ਜੇ ਦਾ ਪੁੱਤ ਆਪਣੇ ਮੂੰਹੋਂ ਕਹਿ ਦੇਵੇ ਵੀ ਮੈਂ ਸਿੱਖ ਨਹੀਂ, ਬਸ ਉਹ ਆਖਰੀ ਗਵਾਹੀ ਹੈ, ਇਹਨੂੰ ਛੱਡ ਦਿਓ। ਜਦੋਂ ਉਹਨੂੰ ਕਿਹਾ ਪੁੱਤ ਵੇ ਇੱਕ ਵਾਰੀ ਕਹਿ ਦੇ, ਇੱਕ ਵਾਰੀ ਕਹਿ ਦੇ ਚੰਨ ਵੇ, ਤੂੰ ਇੱਕ ਵਾਰੀ ਕਹਿ ਦੇ ਵੀ ਮੈਂ ਸਿੱਖ ਨਹੀਂ, ਤੈਨੂੰ ਬਚਾ ਲਾਂਗੀ। ਬੜੀ ਦੂਰ ਤੋਂ ਠੋਕਰਾਂ ਖਾਂਦੀ ਆਈ ਹੈ, ਆਪਣੀ ਘਰਵਾਲੀ ਵੱਲ ਦੇਖ, ਜਵਾਨ ਬੱਚੀ ਹੈ, ਕਿੱਥੇ ਰੁੜੇਗੀ? ਸੁਣੀ ਗੱਲ ਜਲਾਦ ਦਾ ਵੀ ਮਨ ਹਤੀਜ ਗਿਆ। ਕਹਿਣ ਲੱਗੇ ਕਹਿ ਦੇ ਇੱਕ ਵਾਰੀ ਵੀ ਮੈਂ ਸਿੱਖ ਨਹੀਂ। ਉਹ ਗੱਜ ਕੇ ਕਹਿੰਦਾ, ਕਹਿੰਦਾ ਬੁੱਢੜੀ ਹੈ ਕੌਣ ਹੈ, ਇਹ ਹੈ ਕੌਣ, ਮੈਂ ਤੈਨੂੰ ਜਾਣਦਾ ਨਹੀਂ। ਕਹਿਣ ਲੱਗੇ ਤੇਰੀ ਮਾਂ ਹੈ। ਕਹਿੰਦੇ ਮੇਰੀ ਮਾਤਾ, ਮਾਤਾ ਸਾਹਿਬ ਕੌਣ ਹੈ, ਇਹ ਮੇਰੀ ਮਾਂ ਨਹੀਂ। ਜਵਾਨੀ ਦਾ ਪਹਿਰਾ ਹੈ, ਸੁੰਦਰ ਕੰਨਿਆਂ ਕੋਲ ਖਲੋਤੀ ਹੈ, ਮਾਂ ਦੇ ਤਰਲੇ ਨੇ, ਜਿਸ ਮਾਂ ਦੇ ਤਰਲੇ ਨੇ ਰਤਨ ਚੰਦ ਦਾ ਦਿਲ ਪਗੜਾ ਦਿੱਤਾ, ਉਸ ਤੋਂ ਵੱਡੇ ਅਫਸਰ ਉਹਦੇ ਅਬਦੁੱਲੇ ਦਾ ਦਿਲ ਪਗੜਾ ਦਿੱਤਾ, ਜਿਸ ਮਾਂ ਦੇ ਤਰਲਿਆਂ ਨੇ ਫਰਕਸ਼ੀਅਰ ਦੇ ਮਨ ਨੂੰ ਪਗਲਾ ਦਿੱਤਾ, ਉਸ ਮਾਂ ਦੇ ਤਰਲੇ ਨੇ ਪੁੱਤ ਨੂੰ ਨਹੀਂ ਪਗੜਾ ਸਕੀ। ਮੌਤ ਸਾਹਮਣੇ ਪਰ ਡਰ ਨਹੀਂ। ਸਿੱਖ ਦੀ ਇਹ ਅਵਸਥਾ ਬਣਾਈ ਹੈ ਗੁਰੂ ਅਮਰਦਾਸ ਜੀ, ਇਹ ਦੱਸਦੇ ਨੇ ਵੀ ਤੇਰੀ ਇਹੋ ਜਿਹੀ ਬਣਨੀ ਚਾਹੀਦੀ ਹੈ, ਮੇਰੀ ਇਹੋ ਜਿਹੀ। ਗੁਰੂ ਅਮਰਦਾਸ ਜੀ ਦੱਸਦੇ ਨੇ ਅਸਲੀ ਹੈ ਸਾਡਾ, ਕਿਉਂਕਿ ਇੱਕ ਬੜੀ ਵੱਡੀ ਘਟਨਾ ਹੈ ਮੌਤ ਦੀ। ਹਜ਼ੂਰ ਜੀ ਆਖਦੇ ਨੇ, ਕਹਿੰਦੇ ਹਰ ਭਾਣਾ ਗੁਰ ਪਾਇਆ, ਮੇਰਾ ਹਰ ਪ੍ਰਭ ਕਰੇ ਸ਼ਾਬਾਸ, ਜਿਉ ਭਗਤ ਸਤਿਗੁਰ ਪੁਰਖ ਸੋਈ। ਆ ਹੈ ਭਗਤ, ਆ ਹੈ ਸਤਿਗੁਰੂ, ਇਹ ਹੈ ਪੁਰਖ, ਜਿਸ ਹਰ ਪ੍ਰਭ ਭਾਣਾ ਭਾਵੇ, ਜਿਹਨੂੰ ਰੱਬ ਦਾ ਭਾਣਾ ਚੰਗਾ ਲੱਗੇ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਿਛਲੇ ਜਿਹੇ ਸਮੇਂ ਦੇ ਵਿੱਚ ਜਦੋਂ ਆਪਣੇ ਆਪ ਨੂੰ ਸਤਿਗੁਰੂ ਕਹਾਉਣ ਵਾਲੇ, ਉਹਨੂੰ ਅਦਾਲਤ ਨੇ ਸਜ਼ਾ ਦਿੱਤੀ ਉਹਦੇ ਕਰਮਾਂ ਦੀ, ਖੜੋ ਕੇ ਸਜ਼ਾ ਵੀ ਨਾ ਸੁਣ ਹੋਈ, ਆਪਣੇ ਕੀਤੇ ਕਰਮ ਸਨ, ਖਲੋ ਕੇ ਸਜ਼ਾ ਵੀ ਨਾ ਸੁਣ ਹੋਈ। ਗੁਰੂ ਦਾ ਕਿੱਡਾ ਵੱਡਾ ਗਿਰਦਾ ਹੋਵੇਗਾ, ਗੁਰੂ ਦੇ ਸਾਹਮਣੇ ਜਿਸ ਨੇ ਕਿਹਾ ਕਿ ਮੈਂ ਸਰੀਰਕ ਚੋਲੇ ਨੂੰ ਤਿਆਗਣਾ ਹੈ, ਪਰ ਆਪਣੇ ਪਰਿਵਾਰ ਨਾਲ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ। ਇਹ ਅਵਸਥਾ ਸ਼ਿਵ ਜੀ ਆਖ ਰਹੇ ਨੇ, ਜਿਸ ਹਰ ਪ੍ਰਭ ਭਾਣਾ ਭਾਵੇ, ਆਨੰਦ ਅਨਹਦ ਵੱਜੇ ਵਾਜੇ, ਹਰ ਆਪ ਗੱਲ ਮੇ ਲਾਵੇ। ਆਨੰਦ ਮੌਤ ਵੇਲੇ ਆਨੰਦ, ਇਹ ਗੁਰੂ ਅਮਰਦਾਸ ਜੀ ਨੇ ਲਿਖਿਆ ਹੋਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਦੁੱਖ ਦੇ ਵੇਲੇ ਵੀ ਆਨੰਦ, ਮੌਤ ਸਾਹਮਣੇ ਖਲੋਤੀ ਹੈ, ਸਰੀਰਕ ਚੋਲਾ ਛੱਡਣ ਨੂੰ ਤਿਆਰ ਹੈ। 95 ਸਾਲਾਂ ਦਾ ਬਜ਼ੁਰਗ ਬਾਪੂ ਉਹ ਕਹਿ ਰਹੇ ਆਨੰਦ ਹੈ। ਇਹ ਅਵਸਥਾ ਸ਼ਿਵ ਜੀ ਆਖ ਰਹੇ ਨੇ, ਆਨੰਦ ਅਨਹਦ ਵੱਜੇ ਵਾਜੇ। ਮੈਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ, ਦੋਵੇਂ ਹੱਥ ਜੋੜ ਕੇ, ਜਦੋਂ ਵੀ ਇਸ ਸ਼ਬਦ ਦੇ ਅਰਥ ਆਏ ਨੇ, ਉਦੋਂ ਮੈਂ ਟੀਕਾਕਾਰਾਂ ਤੋਂ ਬਿਨਾਂ, ਕੋਸ਼ਕਾਰਾਂ ਤੋਂ ਬਿਨਾਂ ਅਰਥ ਕੀਤੇ ਨੇ। ਇਹ ਮੇਰੀ ਵਿਚਾਰ ਹੈ, ਫੈਸਲਾ ਨਹੀਂ, ਮੈਂ ਇਹਦੇ 'ਤੇ ਕੋਈ ਇਸ ਤਰ੍ਹਾਂ ਨਹੀਂ ਵੀ ਮੈਂ ਦ੍ਰਿੜ ਹੈ, ਕੋਈ ਇਹ ਤੋਂ ਵਧੀਆ ਅਰਥ ਕਰ ਦੇਵੇ ਤਾਂ
ਆਪਾਂ ਉਧਰਲੇ ਪਾਸੇ ਤੁਰ ਜਾਵਾਂਗੇ, ਸਾਨੂੰ ਕੋਈ ਵਾਸਤਾ ਨਹੀਂ। ਪਰ ਜਿਹੜੀ ਇੱਕ ਧੁਨ ਸੁਣਨੀ, ਜੋਗੀ ਜਿਹੜੇ ਨੇ ਇੱਕ ਧੁਨ ਸੁਣਦੇ ਨੇ ਆਪਣੇ ਅੰਦਰ, ਜਾਂ ਪੰਜ ਸ਼ਬਦ ਸੁਣਦੇ ਨੇ। ਉਹ ਜਿਹੜੇ ਪੰਜ ਸ਼ਬਦ ਨੇ ਨਾ, ਦੇਖੋ ਤੁਸੀਂ ਹੈਰਾਨੀ ਦੀ ਗੱਲ ਇਹ ਹੈ, ਪੰਜ ਸ਼ਬਦ ਸਪਸ਼ਟ ਹੈ, ਪੰਜ ਸ਼ਬਦ ਵੀ ਹੈ। ਉਹ ਕਹਿੰਦੇ ਜੀ ਇੱਕ ਸ਼ੈਣੀਆਂ ਦੀ ਆਵਾਜ਼ ਹੈ, ਇੱਕ ਬੰਸਰੀ ਦੀ ਆਵਾਜ਼ ਹੈ, ਇੱਕ ਨਾਦ ਜਿਵੇਂ ਨਗਾਰਾ ਇਹਦੀ ਆਵਾਜ਼ ਹੈ। ਇਹ ਯਾਦ ਰੱਖਿਓ ਜੀ, ਇਹ ਇੱਕ ਆਵਾਜ਼ਾਂ ਨੇ। ਆਵਾਜ਼ ਕਦੇ ਵੀ ਕਿਸੇ ਦਾ ਸਵਾਰ ਨਹੀਂ ਸਕਦੀ ਕੁਝ ਵੀ। ਜਿਵੇਂ ਪਸ਼ੂ ਪੰਛੀਆਂ ਕੋਲ ਵੀ ਆਵਾਜ਼ ਹੈ, ਸਾਨੂੰ ਤਾਂ ਕੀ ਲੱਭ ਹੈ। ਮਨੁੱਖ ਦੇ ਕੋਲ ਆਵਾਜ਼ ਦੇ ਨਾਲ ਨਾਲ ਸ਼ਬਦ ਹੈ। ਔਰ ਗੁਰਦੇਵ ਨੇ ਕਿੱਡੀ ਵੱਡੀ ਦਾਤ ਬਖਸ਼ੀ ਸ਼ਬਦ ਦੀ, ਕਹਿੰਦੇ ਸ਼ਬਦ ਤੋਂ ਦੁਨੀਆ ਬਣੀ ਹੈ, ਉਤਪਤ ਪਰ ਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਕੀਤਾ ਪਛਾਓ ਏਕੋ ਕਵਾਓ, ਸ਼ਬਦ ਤੋਂ ਦੁਨੀਆ ਬਣੀ ਹੈ, ਸ਼ਬਦ ਨਾਲ ਦੁਨੀਆ ਚੱਲਦੀ ਹੈ। ਤੇ ਜਦੋਂ ਗੁਰੂ ਨੇ ਦਿੱਤਾ ਉਦੋਂ ਵੀ ਸ਼ਬਦ ਦਿੱਤਾ। ਗੁਰਬਾਣੀ ਕੀ ਹੈ? ਸ਼ਬਦ ਹੈ। ਜਦੋਂ ਗੁਰੂ ਆਖ ਰਿਹਾ ਵਾਰ ਵਾਰ, ਉਹ ਇਹੀ ਆਖ ਰਿਹਾ ਸ਼ਬਦ ਧਰੋ ਪਿਆਰੋ। ਗੁਰੂ ਹਰ ਵਾਰੀ ਆਖ ਰਿਹਾ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਗਾਵੋ ਸੱਚੀ ਬਾਣੀ। ਗੁਰੂ ਹਰ ਵਾਰੀ ਆਖ ਰਿਹਾ ਬਈ ਇਹ ਬਾਣੀ ਜਿਹੜੀ ਹੈ ਇਹ ਧੁਰਕੀ ਬਾਣੀ ਤੈਨੂੰ ਰੱਬ ਨਾਲ ਮਿਲਾ ਦੇਗੀ। ਗੁਰੂ ਕਾ ਸ਼ਬਦ ਤੇਰੇ ਜੀਵਨ ਦਾ ਰਾਖਾ ਬਣ ਜਾਏਗਾ। ਪਰ ਹਜੇ ਵੀ ਅਸੀਂ ਜਿਹੜੇ ਅਰਥ ਕਰਦੇ ਹਾਂ ਉਹ ਜੋਗ ਮਤ ਦੇ ਅਧੀਨ ਹੋ ਕੇ ਤੇ ਪੰਚ ਆਵਾਜ਼ਾਂ ਦਾ ਜ਼ਿਕਰ ਕਰੀ ਜਾਂਦੇ ਹਾਂ। ਪੰਚ ਦਾ ਮਤਲਬ ਹੈ ਮੁਖੀ, ਸ਼ਬਦ ਦਾ ਮਤਲਬ ਹੈ ਸ਼ਬਦ, ਜਿਹੜੇ ਮੁਖੀ ਸ਼ਬਦ ਨੇ, ਮੁਖੀ ਸ਼ਬਦ ਨੇ। ਪੰਚ ਮਤਲਬ ਪੰਜ ਨਹੀਂ, ਜਿਹੜੇ ਵਾਜੇ ਅਨਹਦ ਤੂਰੇ ਨੇ ਨਾ ਗੁਰੂ ਕੇ ਸਿੱਖ ਦੇ ਅੰਦਰ ਤਾਂ ਗੁਰਬਾਣੀ ਦਾ ਸ਼ਬਦ ਹੀ ਵੱਜਦਾ ਹੈ, ਉਹਨੂੰ ਕਿਸੇ ਨਾਦਾਂ ਨੂੰ ਸੁਣਨ ਦੀ ਲੋੜ ਨਹੀਂ। ਹਾਲਾਂਕਿ ਸਾਡੀ ਕੌਮ ਦੇ ਵਿੱਚ ਅੱਜ ਬਹੁਤ ਜਥੇਬੰਦੀਆਂ ਐਸੀਆਂ ਨੇ ਜਿਹੜੀਆਂ ਇਸ ਗੱਲ ਤੋਂ ਆਪ ਵੀ ਗੁੰਮਰਾਹ ਨੇ ਤੇ ਸਿੱਖ ਨੂੰ ਵੀ ਗੁੰਮਰਾਹ ਕਰਦੀਆਂ ਨੇ। ਸਾਨੂੰ ਤਾਂ ਗੁਰੂ ਕਾ ਸ਼ਬਦ ਹੀ ਚਿਮ ਚਿਮ ਵਰਸੈ, ਅੰਮ੍ਰਿਤ ਧਾਰਾ ਮਨ ਪੀਵੇ, ਸੁਨ ਸ਼ਬਦ ਵਿਚਾਰਾ। ਤੋ ਗੁਰਦੇਵ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਆਨੰਦ ਅਨਹਦ ਵੱਜੇ ਵਾਜੇ ਹਰ ਆਪ ਗੱਲ ਮੇਲਾਵੇ, ਰੱਬ ਮੈਨੂੰ ਬੁਲਾ ਰਿਹਾ ਹੈ। ਸਮਾਂ ਹੋ ਗਿਆ ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਬਹੁਤਾਤ ਦੁਨੀਆਂ ਵਿੱਚ ਐਸੇ ਭੁਲੇਖੇ ਪਾਏ ਨੇ ਜੀ, ਆ ਸਵਰਗ ਇਹੋ ਜਿਹਾ, ਆ ਇਹੋ ਜਿਹਾ, ਇੱਥੇ ਜਾਂਦੇ ਨੇ ਉੱਥੇ ਜਾਂਦੇ ਨੇ, ਇੱਕ ਦੱਜਾ ਇੱਕ ਦੱਬੀ ਹੈ, ਇੱਕ ਨਾ ਕੁੱਤੇ ਖਾਹੀ, ਇੱਕ ਪਾਣੀ ਵਿੱਚ ਉਸਟੀਆਂ ਇੱਕ ਪੀ ਫਿਰ ਹੱਸਣ ਪਾਏ, ਇੱਕ ਦੱਬ ਦਿੰਦੇ ਨੇ ਇੱਕ ਨਾ ਨੂੰ ਬਾਹਰ ਛੱਡ ਦਿੰਦੇ ਨੇ ਵੀ ਕੁੱਤੇ ਖਾ ਜਾਣ ਕਿਸੇ ਦੇ ਕੰਮ ਆ ਜਾਏ, ਇੱਕ ਪਾਣੀ ਵਿੱਚ ਸੱਟੀਆਂ ਇੱਕ ਪਾਣੀ ਵਿੱਚ ਸੁੱਟ ਦਿੱਤੇ ਜਾਂਦੇ ਨੇ, ਜਲ ਪ੍ਰਵਾਹ ਕਰ ਜਾਂਦੇ ਨੇ, ਇੱਕ ਪੀ ਫਿਰ ਹੱਸਣ ਪਾਏ ਦਾ ਅਰਥ ਹੈ। ਹੱਸਣ ਦਾ ਅਰਥ ਹੁੰਦਾ ਇੱਕ ਖੂਹ, ਜਿਹੜੇ ਪਾਰਸੀ ਲੋਕ ਨੇ ਉਹ ਸੁੱਕੇ ਖੂਹ ਵਿੱਚ ਡੈੱਡ ਬੋਡੀ ਸੁੱਟ ਦਿੰਦੇ ਨੇ ਵੀ ਗਿਰਜਾਂ ਖਾ ਜਾਣਗੀਆਂ, ਉਹਨੂੰ ਹੱਸਣ ਪਾਣੀ ਕਹਿੰਦੇ ਨੇ, ਹੱਸਣ ਕਹਿੰਦੇ ਨੂੰ ਇੱਕ ਪੀ ਫਿਰ ਹੱਸਣ ਪਾਏ। ਨਾਨਕ ਇਹ ਬਣਾ ਜਾਪੀ ਜੇ ਕਿੱਚਾ ਜਾਏ ਸਮਾਏ, ਕਹਿੰਦੇ ਮੈਨੂੰ ਨਹੀਂ ਪਤਾ ਅੱਗੇ ਜਾ ਕੇ ਕਿੱਥੇ ਸਮਾਉਂਦੇ ਨੇ, ਇਹ ਸਰੀਰ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿੱਥੇ ਸਮਾਉਂਦੇ। ਗੁਰੂ ਜੀ ਨੇ ਵੀ ਕਿਤੇ ਜ਼ਿਕਰ ਨਹੀਂ ਕੀਤਾ ਮੈਂ ਕਿੱਥੇ ਜਾਣਾ, ਕਹਿੰਦੇ ਮੈਂ ਤਾਂ ਰੱਬ ਕੋਲ ਜਾਣਾ। ਕਿਸੇ ਸਵਰਗ ਦਾ ਜ਼ਿਕਰ ਨਹੀਂ, ਕਿਸੇ ਵੈਸ਼ਟ ਦਾ ਜ਼ਿਕਰ ਨਹੀਂ। ਮੁਸਲਮਾਨਾਂ ਦੀ ਵੈਸ਼ਟ ਵੱਖਰੀ ਹੈ, ਹਿੰਦੂਆਂ ਦਾ ਸਵਰਗ ਵੱਖਰਾ ਹੈ, ਦੂਜਿਆਂ ਦੇ ਵੱਖਰੇ ਨੇ, ਸਾਰਿਆਂ ਦੇ ਵੱਖੋ ਵੱਖਰੇ ਨੇ। ਗੁਰਬਾਣੀ 'ਚ ਸਾਰਿਆਂ ਦੇ ਜ਼ਿਕਰ ਕੀਤਾ ਹੋਇਆ, ਸਾਰਿਆਂ ਦਾ ਜ਼ਿਕਰ ਕੀਤਾ ਹੈ। ਫਰੀਦਾ ਮੋਰਚੇ ਦਾ ਬੰਨਾ ਇਵੇਂ ਦਿਸੈ, ਜਿਉਂ ਦਰਿਆ ਵੈ ਢਾਹਾ, ਅੱਗੇ ਦੋਸ਼ਕ ਤੱਪਿਆ ਸੁਣੀਏ ਗੂੜ ਪਵੈ ਗੁਹਾਹਾ। ਕਿਉਂਕਿ ਜਿਹੜੇ ਅਰਬ ਮੁਲਕ ਨੇ ਉਹ ਬਹੁਤ ਗਰਮ ਨੇ ਤੇ ਉੱਚੇ ਗਰਮੀ ਨੂੰ ਬਹੁਤ ਵੱਡੀ ਸਜ਼ਾ ਮੰਨੀ ਜਾਂਦੀ ਹੈ, ਤੇ ਉਹ ਸੋਚਦੇ ਨੇ ਵੀ ਸ਼ਾਇਦ ਇਹ ਅੱਗੇ ਗਰਮੀ ਦਿੱਤੀ ਜਾਂਦੀ ਹੈ, ਸਾਡੇ ਵੱਲੋਂ ਨਰਕ ਹੈ। ਤੇ ਜਿਹੜੇ ਇਹ ਮੁਲਕ ਨੇ ਇੱਥੇ ਬਰਫ਼ ਦਾ ਭਾੜਾ ਵਰਤਦਾ ਤੇ ਇੱਥੇ ਠੰਡ ਦਾ ਜ਼ਿਕਰ ਕੀਤਾ ਜਾਂਦਾ। ਸਮਾਪਤੀ ਕਰਾਂ, ਆਨੰਦ ਅਨਹਦ ਵੱਜੇ ਵੱਜੇ ਹਰ ਆਪ ਕਰ ਮੇਲਾਵੇ, ਤੁਸੀਂ ਪੁੱਤ ਭਾਈ ਪਰਿਵਾਰ ਮੇਰਾ ਮਨ ਵੇਖੋ ਕਰ ਨਿਰਜਾਸ ਦਿਓ, ਤੁਸੀਂ ਇਹ ਨਿਰਣਾ ਕਰਕੇ ਵੇਖ ਲਓ, ਤੁਰ ਲਿਖਿਆ ਪ੍ਰਵਾਣਾ ਫਿਰੇ ਨਾਹੀਂ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਇਹ ਪ੍ਰਵਾਣਾ ਲਿਖਿਆ ਹੋਇਆ ਮੁੜਦਾ ਨਹੀਂ ਹੈ, ਬੜੇ ਲੋਕ ਮੋੜਦੇ ਨੇ ਰੱਬ ਦੇ ਨੋਟਸਾਂ ਨੂੰ, ਪਰ ਮੈਂ ਨਹੀਂ ਮੋੜਨਾ, ਮੈਂ ਤੇ ਇਹ ਕੋਸ਼ਿਸ਼ ਵੀ ਨਹੀਂ ਕਰਨੀ, ਇਹ ਫਿਰਦਾ ਨਹੀਂ ਹੈ।
ते मैं रब दे कोल चलिया है। अपने परिवार को सतगुरु अगम्मी गल्लां दसदे ने, आओ प्यार वालियो आपां भी जीवन इस ढंग नाल गुजारीए, जदों मेरे ते आखरी पल आवे उदों मैं चलिया पट सो जन्म सवार, बाजा वाई सी मानस क्या बेचारा, ते लोक सुनाई सी भुल्ला दी खिमा। अदब नाल आखो जी वाहिगुरु जी का खालसा वाहिगुरु जी की फतेह।